वेलकम गाइस, असी अज आए हैं आप तुहानू लेके शारजा। तो बहुत ही इतना दी इतिहासिक जगह है। आज को गड्डी चो निकल गए अपने बंदे, तो रोड दे जस्ट नाल ही है। तो वेलकम टू ऑल ऑफ यू इन द ब्यूटी एंड दिस इज कॉल्ड फोर्ट। इतने का किला है पुराना शारजे का। देखो किड्डा सुना। हाँ जी हाँ जी, इतने हॉर्स कैमल राइडिंग, क्योंकि पहली बार आप आए थे तो उदो इन्होंने की थी। गाइज़ इहदा मेन जिहड़ा मैनूं लगदा इन्होंने इत्थे सजावट की है ना, तो जिदा सारे पता है ईद आ गई है, तो ईद तो पहला रमादान हुंदी है, तो रमजान तो पहला यह इन्होंने सारा डेकोरेशन जिहा कीता है। तो हुण रमादान का महीना है, तो मुबारक इन्हां दा महीना हुंदा। उधरों जाना दो बार पहला भी आ चुके हैं, एक दो बार आया जो ओपन हो। गाइज़ किला जिन्होंने कहते हैं फोर्ट, तो इधरों कितों एंट्रेंस आ, आप उधरों चलते हैं। मैं कहना पहले आप अंदर चलीए। हाँ अंदर ही जाना है। गाइस इतने देखो कितनी सोनी लाइटिंग वगैरह भी की हुई है। रमजान आ गया ना, तो इन्होंने बहुत सोनी डेकोरेशन की। चल जी बेटा, बच्चों ने इतने जाना कहते देख। तो राउंड अबाउट आए तो बड़ी सोहनी डेकोरेशन की है दोस्तों। आ सामने नवा ही इन्हों का अलदायद मॉल खुल गया है शायद। तो इतने बच्चे कुछ तो है इतने थले ना, पानी का एक कोई झरना जहाँ कि इन्हों छोटा जहा कोई बहुता है हूँ होगा कि नहीं, पर पुराना ही है जगह। इन्होंने इन्हों मतलब आर्कियोलॉजिकली रिस्टोर किया। पानी जाता ना अंदर? हाँ पानी जाता है। वो देखो पानी जा रहा है, पिंड कह दें ना शारजे का, एक पिंड है तो इनू कहते अलदायद, जिते लोग घट आ मतलब आबादी घट आ, पर इतने हूँ भी काफ़ी सारे लोग दिख रहे हैं। तो थोड़ी देर पहले ही इन्होंने आ जो पिछे किला है ना इनू रीस्टोर किया है। तो ते पिछे आ मेन रोड हाईवे है, इतने का नैशनल हाईवे जिते लोग जा रहे हैं, तो इतों ही आप भी आए थे, गड्डी उधर लाई है। एंट्रेंस देख लगे हैं आप, जाके इधरों की होनी एंट्रेंस, इतने बैठने भी जगह बनाई है इन्होंने बथेरी। एंट्रेंस है गाइस, सामने अपने शेख सुल्तान सारा की फोटोज लगी। यार हिस्ट्री बारे दसया गाइस, इतने सारा सुवीद बनया है, ये दी फर्स्ट फोटो है 1905। पुराना कल्चर, सारा कल्चर वगैरह दा दिखाया है, डोंकीज कैमल। पुराने जमाने दी तोप कैनन पुराना सिटिंग स्टाइल रखे, बर्तन वगैरह जिदा के फिल्मों होंगे, असं छोटे होंगे जड़िया इत्र वगैरह रखे ना। देखो ऊद ऊद सारे परफ्यूम वगैरह इन्होंने जो पुराने इतने आते होने।
ਆ ਜਿਹੜਾ ਏਰੀਆ ਨਾ ਇਦਾਂ ਜਿੱਦਾਂ ਉਹਦੇ 'ਚ ਨਹੀਂ ਹੁੰਦਾ ਇਹ ਰਿਤੂ ਬਰਤਨ, ਜਿਵੇਂ ਆ ਜੂਬਾ ਫਿਲਮ ਨਹੀਂ ਸੀ ਇੱਕ ਅਮਿਤਾਭ ਬੱਚਨ ਦੀ, ਉਹਦੇ ਵਿੱਚ ਇੱਦਾਂ ਦੀਆਂ ਸਰਾਈਆਂ ਜਿਹੀਆਂ ਰੱਖੀਆਂ ਹੁੰਦੀਆਂ ਸੀ, ਆਹ ਦੇਖੋ ਮੋਸਟਲੀ ਇਹ ਬੈਠ ਕੇ ਵਗੈਰਾ ਹੀ ਖਾਂਦੇ ਨਾ ਸਾਰਾ ਕੁਝ। ਡੇਟਸ ਰੱਖੀਆਂ ਆ ਦੇਖੋ, ਆਹੋ ਖਜੂਰਾਂ, ਲਾਚੀਆਂ ਲੂਚੀਆਂ ਸਭ, ਕਾਫੀ। ਇਹਨਾਂ ਦਾ ਕੀ ਹੈ ਸਟੋਰ? ਸ਼ੇਕ ਰੂਮ ਹੈ, ਸ਼ੇਕ ਇਹਨਾਂ ਦਾ ਸਟੋਰੇਜ ਰੂਮ ਹੈ ਮੁਕੁਲ। ਇਹਦਾ ਹੀ ਛੋਟਾ ਹੈ ਕਮਰਾ ਨਾ ਸਟੋਰ। ਆ ਲਿਖਿਆ ਇਹਦੇ ਬਾਰੇ ਟੈਰਾਕੋਟਾ ਜਾਰ। ਆ ਸ਼ੇਕ ਦਾ ਰੂਮ ਆ ਜੀ, ਇੱਥੇ ਦੇ ਜਿਹੜੇ ਸ਼ੇਕ ਹੁੰਦੇ ਨੇ ਮੈਨੂੰ ਤਾਂ ਆ ਦੇਖੋ ਪਹਿਲਾਂ ਰੂਮ ਨਾਲ। ਇਹਨਾਂ ਦਾ ਸੰਦੂਕ ਵਗੈਰਾ, ਬੈੱਡ, ਆ ਲੇਡੀਜ਼ ਦੀ ਜਿਹੜੀ ਆ ਟ੍ਰੈਡੀਸ਼ਨਲ ਡਰੈਸ ਹੈ ਨਾ ਇੱਥੇ ਦੀ ਲੋਕਲ। ਸ਼ੀਸ਼ਾ ਲੱਗਿਆ ਹੋਇਆ ਇੱਥੇ, ਪਹਿਲਾਂ ਓਪਨ ਸੀ ਨਾ ਇਹਦੇ ਉੱਧਰਲੇ ਪਾਸੇ ਆਪਾਂ ਗਏ ਸੀ। ਹਾਂ ਸਹੀ, ਪਿਛਲੀ ਵਾਰ ਜਦੋਂ ਆਪਾਂ ਆਏ ਸੀ ਓਪਨ ਸੀ ਸਾਰਾ, ਵੀ ਇੱਧਰ ਉੱਧਰ ਘੁੰਮ ਸਕਦੇ ਸੀ। ਅੱਜ ਕੱਲ੍ਹ ਤੋਂ ਉੱਪਰ ਰੂਮ ਫਰੈਸ਼ਨਰ ਵੀ ਲਾਏ ਇਹਨਾਂ ਨੇ, ਬਲੇ ਬਲੇ ਲਾਉਣ ਤੇ। ਪੱਖੀ ਵੀ ਪਈ ਉਹ ਦੇਖੋ, ਪੱਖੀ ਇਹਨਾਂ ਉੱਪਰ ਲੱਕੜੀ, ਆਹੋ ਆ ਪੱਖੀ ਰੱਖੀ ਆ। ਪੁਰਾਣੇ ਜ਼ਮਾਨੇ ਦੀ ਘੜੀ ਆ ਗਈ ਟਿੰਗ ਲੌਂਗ ਵਾਲੀ, ਬੰਟੇ ਵਾਲੀ ਬੋਤਲ ਰੱਖੀ ਇੱਥੇ ਉਹਦੇ। ਹਾਂ ਪੁਰਾਣੇ ਜ਼ਮਾਨੇ ਦਾ ਰੇਡੀਓ ਵੀ ਹੈਗਾ ਇੱਥੇ, ਬਟਨ ਬਟਨ ਲੱਗੇ ਹੈ ਨਾ। ਉੱਪਰ ਜਾਂਦਾ ਰਾਹ ਬੰਦ ਆ, ਇਹ ਵੀ ਬੈਠਣ ਦੀ ਜਗ੍ਹਾ ਹੀ ਲੱਗਣ ਦੀ, ਆਹ ਵੀ ਬੈਠਣ ਦੀ ਮਜਲਿਸ ਜਿਹਾ ਬਣਿਆ ਹੋਇਆ। ਉੱਪਰ ਛੱਤ ਦਈਆਂ ਦੇ ਪੱਖੇ ਲਾਏ, ਬੁੱਕਸ ਰੱਖੀਆਂ ਇੱਥੇ ਇਹਨਾਂ ਨੇ। ਇੱਧਰ ਵੀ ਗਏ ਵਾਪਸ, ਅਸੀਂ ਮੇਨ ਐਂਟਰੈਂਸ ਤੋਂ ਆਏ ਸੀ, ਇੱਧਰ ਗਏ ਸੀ, ਹੁਣ ਉੱਧਰ ਜਾ ਰਹੇ ਹਾਂ। ਕੈਮਲ ਬਣਾਇਆ, ਕੈਮਲ ਬਣਾਇਆ ਇਹਨਾਂ ਨੇ। ਪੁਰਾਣੇ ਜ਼ਮਾਨੇ 'ਚ ਕੀ ਲੈ ਕੇ ਜਾਂਦੇ, ਜੜੀ ਬੂਟੀਆਂ ਜੀ। ਆਹ ਦੇਖੋ ਨਾ ਉਹਨੇ ਜੀ ਰੱਖੀ ਹੈ, ਅਖਰੋਟ ਆ ਲੱਗੀ ਕੀ ਇਹ, ਖਜੂਰਾਂ ਆ ਨਕਲੀ ਬਣਾਈਆਂ ਬਟਨ ਨੇ, ਅੰਬ ਉਂਬ ਆ, ਰੂਮ ਆ ਵੀ ਹੈਗਾ ਜਦੋਂ ਕਾਰਵਨ ਰੂਟ, ਕੁਛ ਰੂਟ ਆ ਇਹ ਕਾਰਵਨ ਬਣਾਇਆ, ਮੈਪ ਆ ਰਿਹਾ ਉੱਪਰ ਉਹਦੀ, ਦਾਇਦ ਫੋਰਟ ਦਾ ਕੋਈ ਰਸਤਾ ਆ ਇਹ, ਕਿੱਥੋਂ ਕਿੱਥੋਂ ਆਉਂਦਾ ਸੀ ਮੈਪ ਵਗੈਰਾ ਦੱਸਿਆ ਜਦੋਂ ਇਹ ਆਉਂਦੇ ਹੋਣੇ ਨਾ, ਰੂਟ ਆ ਇਹਨਾਂ ਦਾ। ਅਲ ਦਾਇਦ, ਅਲੇਨ ਟੂ ਅਲ ਦਾਇਦ, ਅਲੰਗ ਲੰਗ ਗਾਮਿਆਂ ਨੂੰ, ਗਾਮਿਆਂ ਨੂੰ ਗਾਮਿਆਂ ਇੱਥੇ ਆਪਣਾ ਢਿੱਡ ਲੱਪੀ। ਆਹ ਦੇਖੋ ਪੁਰਾਣੇ ਜ਼ਮਾਨੇ ਦੇ ਜਿੱਦਾਂ ਰੋਡ ਬਣਾਏ ਇਹਨਾਂ ਨੇ, ਉਹ ਤੋਂ ਬਾਅਦ ਆਹ ਰੋਡ ਇੱਦਾਂ ਦਾ ਸੀਗਾ, ਸਾਰਾ ਦੱਸਿਆ ਹਰ ਜਗ੍ਹਾ ਦੇ ਰੋਡ ਦੱਸੇ ਆ, ਰਸਲ ਖੇਮਾ ਸ਼ਾਰਜਾ। ਆਪਾਂ ਸ਼ਾਰਜਾ ਤੋਂ ਆਏ ਹਾਂ, ਅਲੱਗ ਅਲੱਗ ਐਮੀਰੇਟਸ ਦੇ ਰੂਟ ਆ ਨਾ ਕਿ ਇੱਥੋਂ ਆਉਣ ਲਈ ਕਿੱਦਾਂ। ਆਪਾਂ ਸ਼ਾਰਜਾ ਤੋਂ ਆਏ ਹਾਂ, ਆਹ ਰੂਟ ਸੀਗਾ ਤੁਹਾਡੇ ਨਾਲ। ਹਾਂ ਆਪਾਂ ਆਹ ਰੂਟ ਪਕੜ ਕੇ ਆਏ ਸ਼ਾਰਜਾ ਤੋਂ, ਇੱਕ ਹੀ ਰੋਡ ਹੁੰਦਾ, ਪਰ ਉਹ ਰੋਡ ਬਣਾਤਾ ਉਹਨਾਂ ਨੇ। ਹੁਣ ਅਸੀਂ ਆਏ ਹਾਂ ਕਿਚਨ ਦੇ ਵਿੱਚ, ਆਪਕੋ ਮਸਾਲੇ ਅਲੱਗ ਅਲੱਗ ਤਰ੍ਹਾਂ ਦੇ ਇੱਥੇ ਪਏ ਆ। ਇੱਥੇ ਤਾਂ ਕਿਚਨ ਆ, ਉਹੀ ਜਿਵੇਂ ਆਪਣੇ ਚੁੱਲ੍ਹੇ ਵਗੈਰਾ ਹੁੰਦੇ ਨਾ ਸੇਮ, ਉਹ ਸਟੋਵ ਆਪਣੇ ਵੀ, ਆਹੋ ਪੁਰਾਣੇ ਜ਼ਮਾਨੇ ਦਾ ਇਹ ਹੁੰਦਾ ਸੀਗਾ ਨਾ, ਛੋਟੇ ਹੁੰਦੇ ਦੇਖਿਆ ਹੈ ਕਿ ਮਿੱਟੀ ਦੇ ਤੇਲ ਨਾਲ ਚੱਲਣ ਵਾਲੇ ਸਟੋਵ, ਪਤੀਲੇ, ਲੱਕੜਾਂ, ਚੁੱਲ੍ਹੇ ਬਣਾਏ ਉਹ ਵੀ ਸਿਸਟਮ। ਆਹ ਦੇਖੋ ਇੱਥੇ ਸਟੋਰ ਕਰਕੇ ਰੱਖਿਆ ਖਾਣਾ ਪੀਣਾ। ਆ ਸੁਰਾਈਆਂ ਜੀ ਵੀ ਇਹਨਾਂ ਦੇ ਯੂਜ਼ ਕਰਦੇ ਸੀ, ਉਹ ਦੇਖੋ ਨਾ ਅੱਗ ਬਲਾਈ ਹੈ ਥੱਲੇ, ਨਕਲੀ ਅੱਗ ਆ ਬਟ ਬਾਲੀ ਹੈ ਇਹਨਾਂ ਨੇ। ਆ ਸਾਰੇ ਬਰਤਨ, ਆਲੂ ਉਲੂ ਰੱਖੇ ਆ, ਚੱਕੀ ਵੀ ਹੈਗੀ ਆਟਾ ਪੀਸਣ ਵਾਲੀ, ਇਹ ਚ ਆਟਾ ਪੀਸਦੇ ਨੇ ਮੁਕੋ। ਹਾਂ ਦੇ ਮੁਕੋ, ਪੀੜੀ ਪਈ ਹੈ ਚੌਕੀ। ਉਹ ਸਟੋਵ ਵੀ ਇੱਥੇ ਵੀ ਪਿਆ ਇੱਕ ਸਟੋਵ, ਆ ਦੇ ਆ ਲੰਗਰੀ ਪਈ ਹੈ ਮਸਾਲੇ ਪੀਣ ਵਾਲੀ। ਆਹ ਇਹਨਾਂ ਦਾ ਰਾਸ਼ਨ ਪੈਂਟਰੀ ਸੀਗੀ ਜਿੱਥੇ ਰਾਸ਼ਨ ਵਗੈਰਾ ਰੱਖਦੇ ਹੋਣੇ ਮੈਨੂੰ ਲੱਗਦਾ, ਪਾਣੀ ਆਉਂਦਾ ਨਾ ਜਿਹੜਾ ਤੁਹਾਨੂੰ ਦਿਖਾਇਆ ਸੀ, ਇੱਥੇ ਰਾਸ਼ਨ ਸਟੋਰ ਕੀਤਾ ਹੋਇਆ ਸਾਰਾ, ਕੌਫੀ, ਬੀਨ, ਰਾਈਸ, ਸ਼ੂਗਰ, ਲੈਂਟਲ, ਦਾਲਾਂ ਦੂਲਾਂ ਸਭ, ਪੁਰਾਣੇ ਜ਼ਮਾਨੇ ਦੇ ਬਰਤਨ। ਅੱਜ ਕੱਲ੍ਹ ਤਾਂ ਏਸੀ ਵੀ ਲੱਗੇ ਇੱਥੇ, ਟੈਂਪਰੇਚਰ 24। ਡੇਟਸ ਦਾ ਫਾਰਮ ਹੋਣਾ ਨਾ ਇਹਨਾਂ ਦੇ ਰਾਸ਼ਨ, ਉਹ ਤਕੜੀ ਲਾਈ ਹੈ ਉਹ ਦੇਖ। ਹਾਂ ਵੇਟ ਵਗੈਰਾ ਕਰਨਾ, ਉਹੀ ਆ ਅਲੱਗ ਅਲੱਗ ਡੇਟਸ, ਵੈਰਾਈਟੀ ਆਫ ਡੇਟਸ। ਆਹ ਦੇਖ ਆਹ ਕੀ ਕੀਤਾ ਹੋਇਆ ਹੈ, ਇਹ ਡੇਟਸ ਜਦੋਂ ਰੱਖਦੇ ਹੋਣੇ ਨਾ ਇਹਨਾਂ ਦਾ ਜੂਸ ਜਿਹੜਾ ਉਹਦੇ ਵਿੱਚ ਜਾਂਦਾ ਹੋਣਾ, ਡੇਟ ਸਿਰਪ ਬਣ ਜਾਂਦਾ ਹੋਣਾ ਉਹਦਾ। ਹਾਂ ਮੁਕੂ ਡੇਟ ਸਿਰਪ ਆ, ਮਦਭਸਾ ਕਹਿੰਦੇ ਇਹਨੂੰ, ਮਦਭਸਾ। ਆ ਇੱਥੇ ਦੇ ਨੈਸ਼ਨਲ ਬਰਡ ਫੈਲਕਨ, ਆਰਟ ਆਫ ਫਲ ਫਿਨਰੀ,
बर्ड का शिकार करते हैं फल करना फोर्ट रीस्टोरेशन बारे दसा इन्होंने किदा रीस्टोर किया मॉडल बना के की लभ्या किमें देखो एवें हो गया से इन रीस्टोर करके हम उदा का बनाया जिदा का सामने आप आए हैं जिद पूरा नवा बनाया इन पुराने जमाने तरीके आकर रंधे जे पे ना जोड़े कारपेंटर का काम करते हैं वो आया फोर्ट फिलहाल इदा का अच्छा ओके गुड ओके चलो बाहर आ जाओ फिर पंख बर्ड के बन के ना घुमाते हैं तो फिर वो फड़न फटते दूर आ के आ फालकन के मूँह तो टोपी जी पाते जी सारा समान इतने रखा है प्रोग्राम होना होना इतने आ बहर है गाइस दी इस करके सैटअप जहा बना दे पूरा हाँ कैमल बनाए चेयर भी लाइया पुराने जमाने के बह सकते आराम ना बच्चे के थोड़ा वॉशरूम फ्रैश हो जब तक तो वीडियो देखो है वॉशरूम मुकुंद अंदर गया वॉशरूम ये फायदा रेदे है हाँ वो विंग्स ना उन्होंने पकड़ ली वो देख हाँ शिकार करते ना रमादान करके कोई सेटअप चल रहा आप इतों की उपर जा सकते हैं तो भाई उपर लैके चलते थानू रस्ता पौड़ियाँ पुराने जमाने दी पीछे पीछे पार्टी आ गई अपनी इतों देखो सारा वो सामने डेट्स के फार्म जो लगते ना उधर भी चलते हैं एक मार्केट बनाई है छोटी जी फिलहाल आप इधरों देखते हैं की हैगा चलो मुकुद आएगा इस देखो अंदरों भी इवें दिखता कुछ इतने बहर का भी सारा सैटअप दिखाया है वैसे बहर ये चूल्हे वगैरह लकड़ा रखी होंगे इन्होंने अंदर लॉक किए मीनार जे प्रिजन टावर इतने कैदियों को रखते सी बंद गामे रखना पैना सू बाहर सेटअप लाए बच्चे नो बेटा हाँ प्रिजन चलो जेल है बेटा बच्चे जो गलत काम करते दिन ऑलरेडी ढल गया ना गए हम लाइट जग गई अस वैसे दिने दिने आए थे पर बच्चा पार्टी भुख लगी सी जिदे करके असी इधर न बाकी ठीक है वधिया लग रहा इधर ही नहात का भी अलग नज़ारा आता आओगी जगह जिधरों आप आए थे बारह आप इधरों एंटर किए थे उधरों भी फ्रैश वाटर इधर आता पे जरा फ्रैश वाटर बहरों आ रहा ना इतें ही आ देखो मिले तो बाथ वगैरह जा पानी पूनी पीने वाला सारा कुछ इतने सारा कुछ इतने अंदर जो कैमल रखे होंगे इन्होंने पहला वो सारे इतने बिठाए भी हुए नकली मूर्तियां ला के बाकी आप इतों ही थले होना है शायद तो गाइस नाल इतने आन की फोर्ट घूमन की कोई फीस वगैरह नहीं हैगी फ्री है तुसी आके घूम सकते हो नहीं फ्री फ्री ऑफ कॉस्ट फ्री है कोई एंट्रेंस फीस नहीं हैगी तुसी कदों भी आ सकते हैं अपनी फैमिली ना जो भी इतने आए तो वधिया जगह है पुरानी नाले कोई वधिया तरह बनाया है थारा एसी कूल्ड कीता है ना गर्मियों भी ठंडा रहिंदा ना तो कोई इन्नी क्लीनिंग है तो वॉशरूम सब कुछ अवेलेबल वैसे तो पूरा खाली इतने बैठने की भी स्पेस होंगी है तुसी आके बैठ भी सकते हो क्रैश होया देखो स्लाइडिंग डोर आऊगा इतने
ਪਰ ਉਹ ਸਿੱਧਾ ਗਾਮੇ ਸਿੱਧੀ ਜਾਲ ਲੱਗੀ ਪਤਾ ਨਹੀਂ ਲੱਗਦਾ ਨਹੀਂ ਨਹੀਂ ਉਹ ਕੁਛ ਨਹੀਂ ਹੁੰਦਾ ਜੋ ਵੀ ਗੱਲ ਲੱਗੀ ਨਾ ਛੋਟੇ ਬੱਚਿਆਂ ਦੇ ਨਾਲ ਨਹੀਂ ਹੁੰਦਾ ਰੱਚ ਗਈ ਬਾਜੀ ਆਹ ਦੇਖੋ ਇੱਧਰ ਕੈਮਰਾ ਟੀਮ ਦੀ ਇਹਨਾਂ ਦੀ ਕੋਈ ਆਈ ਹੋਈ ਹੈ ਥੱਲੇ ਪਤਾ ਨਹੀਂ ਹੁਣ ਕੋਈ ਸ਼ੂਟਿੰਗ ਚੱਲ ਲੱਗੀ ਚੈਨਲ ਦੀ ਸ਼ਾਇਦ ਆਹੋ ਕੈਮਰਾ ਟੀਮ ਆਈ ਹੈ ਹਾਂਜੀ ਉਧਰੋਂ ਦੀ ਜਾਣਾ ਹੁਣ ਵਾਪਸ ਪਿਛਲੀ ਵਾਰ ਵੀ ਜਦੋਂ ਆਏ ਸੀ ਉਦੋਂ ਵੀ ਇੱਥੇ ਕੋਈ ਚੱਲਦਾ ਪਿਆ ਸੀ ਨਾ ਕੋਈ ਹਾਂ ਫੈਸਟੀਵਲ ਸੀ ਅਸੀਂ ਫੇਰ ਰਮਜ਼ਾਨ ਪਰ ਇਸ ਵਾਰ ਰਮਜ਼ਾਨ ਵਧੀਆ ਮੌਸਮ ਤੇ ਹਾਂ ਇਸ ਵਾਰੀ ਮੌਸਮ ਮਹੀਨਾ ਪਹਿਲਾਂ ਆ ਗਿਆ ਨਾ ਹਾਂ ਮੌਸਮ ਸਹੀ ਆ ਜੇ ਚਲੋ ਇਧਰੋਂ ਦੇਖੋ ਫਿਰ ਆਈ ਨੋ ਬੇਟਾ ਆ ਕਿਹੜਾ ਰੂਮ ਆ ਮੁਰਾਬਤ ਅਲ ਸ਼ੇਖ ਸ਼ੇਖ ਇੱਥੇ ਦੇ ਬਾਰੇ ਇਨਫੋਰਮੇਸ਼ਨ ਸਾਰੀ ਲਿਖੀ ਹੁੰਦੀ ਹੈ ਇੱਥੇ ਵੀ ਵੈਸੇ ਲਾਇਆ ਆ ਪਰ ਬੰਦ ਆ ਸ਼ਾਇਦ ਦੇਖੋ ਇਹਦੇ ਬਾਰੇ ਦੱਸਿਆ ਆ ਜਿਹੜਾ ਥੱਲੇ ਤਲਾਅ ਜਿਹਾ ਬਣਾਇਆ ਉਹਦੇ ਵਾਂਗੂ ਅੱਛਾ ਦੱਸਿਆ ਹੋਣਾ ਕਿ ਇਹਦਾ ਕੀ ਹਿਸਾਬ ਵਾ ਫਰੈਸ਼ ਵਾਟਰ ਦਾ ਇੱਥੇ ਪ੍ਰੇਅਰ ਰੂਮ ਆ ਪ੍ਰੇਅਰ ਰੂਮ ਬਣਿਆ ਅੱਛਾ ਪਾਣੀ ਦੀ ਇਹਦਾ ਇਹਨਾਂ ਨੇ ਟਨਲ ਬਣਾਈ ਸੀਗੀ ਤਾਂ ਕਿ ਫਰੈਸ਼ ਵਾਟਰ ਆਵੇ ਸਾਰਾ ਹਾਂ ਉਧਰ ਨੀਚੇ ਉੱਥੇ ਏਸੀ ਲਾਇਆ ਆ ਚਲੋ ਗਾਇਸ ਆ ਜਾਓ ਨੀਚੇ ਹੁਣ ਗਾਇਸ ਇੱਥੇ ਲਿਫਟ ਵੀ ਹੈਗੀ ਹੈ ਜੇ ਤੁਸੀਂ ਕੋਈ ਹੈਂਡੀਕੈਪ ਟਾਈਪ ਕੋਈ ਨਾਲ ਆ ਰਹੇ ਆ ਉਹਨਾਂ ਲਈ ਇਹ ਸ਼ਾਇਦ ਲੱਗੀ ਹੈ ਪਤਾ ਨਹੀਂ ਬਟਨ ਪ੍ਰੈਸ ਕਰਕੇ ਦੇਖਣਾ ਆਹੋ ਜਿਹੜੇ ਬੱਚੇ ਬੰਦੇ ਵਿਚਾਰੇ ਨਹੀਂ ਚੱਲ ਸਕਦੇ ਉਹਨਾਂ ਲਈ ਬਾਹਰ ਦੇਖੋ ਕਿੱਡਾ ਸੋਹਣਾ ਨਜ਼ਾਰਾ ਆਪਾਂ ਉੱਧਰ ਵੀ ਚੱਲਦੇ ਹਾਂ ਚਲੋ ਗਾਇਸ ਚਲੋ ਬੱਚਾ ਪਾਰਟੀ ਚਲੋ ਧਿਆਨ ਨਾਲ ਦੇਖ ਕੇ ਜਾਓ ਹਨੇਰਾ ਆ ਤੇ ਲਾਈਟ ਵੀ ਨਹੀਂ ਲੱਗੀ ਡੋਰ ਵੀ ਲੱਗੀ ਇੱਧਰੋਂ ਹੀ ਆਏ ਸੀ ਆਪਾਂ ਹੁਣ ਇੱਧਰੋਂ ਹੀ ਵਾਪਸ ਜਾ ਰਹੇ ਥੱਲੇ ਆਹ ਜਿਹੜੀਆਂ ਸੀੜੀਆਂ ਤੋਂ ਥੱਲੇ ਜਾਣਾ ਇੱਧਰ ਨੂੰ ਚਲੋ ਬਈ ਮੁਕੁੰਦ ਚਲੋ ਪਹਿਲਾਂ ਮੈਂ ਉੱਪਰ ਆਇਆ ਸੀ ਹੁਣ ਇਹ ਸਾਰੇ ਪਹਿਲਾਂ ਥੱਲੇ ਜਾ ਰਹੇ ਵਾਪਸ ਜਾ ਰਹੇ ਗਾਇਸ ਇਸ ਤੋਂ ਬਾਅਦ ਤੁਹਾਨੂੰ ਬਾਹਰ ਜਾ ਕੇ ਮਿਲਦੇ ਹਾਂ ਇਹਦੀ ਟਾਈਮਿੰਗ ਵਗੈਰਾ ਬਾਰੇ ਲਿਖਿਆ ਇੱਥੇ ਉਹ ਕੁੜੀ ਸਾਡੀ ਵਾਚ ਲਾ ਕੇ ਸਟੈਪ ਦੇਖਦੀ ਹੈ ਆਲਮੋਸਟ 2100 ਸਟੈਪ ਹੋ ਗਿਆ ਇਹਦਾ ਮੁਕੁੰਦਾ ਨਵਾਂ ਬੈਂਡ ਦੇਖ ਲਓ ਜੀ ਇੰਗਲਿਸ਼ 2223 ਕਹਿੰਦੇ ਇੰਗਲਿਸ਼ ਬੋਲੋ ਮੈਂ ਇੰਗਲਿਸ਼ ਬੋਲ ਕੇ ਦੱਸ ਰਿਹਾ ਉਹਨੂੰ ਕਿ ਕਿੰਨਾ ਹੋਇਆ ਕੁੜੀ ਵੀ ਸਾਡੀ ਹਜੇ ਪੰਜਾਬੀ ਇੱਥੇ ਨਹੀਂ ਨਾ ਆਉਂਦੀ ਬੋਲ ਲੈਂਦੇ ਆ ਪਰ ਪੜ੍ਹਨੀ ਪੁੜ੍ਹਨੀ ਹਜੇ ਨਹੀਂ ਆਉਂਦੀ ਕਈ ਗਿਣਤੀਆਂ ਆਪਾਂ ਉਹਨਾਂ ਨੂੰ ਸਿਖਾਉਂਦੇ ਆ ਪਰ ਬੱਚੇ ਹੌਲੀ ਹੌਲੀ ਸਿੱਖਦੇ ਆ 20 ਤੱਕ ਤਾਂ ਆਉਂਦੀ ਮੁਕੁੰਦ ਨੂੰ ਪਰ ਕਾਫੀ ਇੰਪਰੂਵਮੈਂਟ ਆਪਾਂ ਪੰਜਾਬੀ ਬੋਲੀ ਦੀ ਇਹਨਾਂ ਨੇ ਇੰਗਲਿਸ਼ ਤਾਂ ਬਾਹਰ ਬੱਚੇ ਬੋਲ ਹੀ ਲੈਂਦੇ ਤਦ ਉਹ ਬੋਲ ਨਹੀਂ ਸਿੱਖ ਗਏ ਆ ਕੋ ਡਾਂਸ ਨਾਲ ਨਾਲ ਕਰਨ ਦੀ ਤੇ ਨਾਲ ਨਾਲ ਬੋਲਣ ਦੀ ਵੈਂਟੇਜ ਰੇਂਜ ਰੋਵਰ ਜਾ ਰਹੀ ਗਾਇਸ ਆਹ ਦੇਖੋ ਲੋਹੇ ਦੀ ਬਣੀ ਆ ਪੂਰੇ ਇੱਧਰ ਚੱਲਦੇ ਆ ਰੋਡ ਕ੍ਰੋਸ ਕਰਕੇ 2727 ਕਿੰਨਾ ਵਧੀਆ ਸਿਸਟਮ ਆ ਆਰਾਮ ਨਾਲ ਗੱਡੀ ਰੁਕ ਜਾਂਦੀ ਜੀ ਆ ਪਾਮ ਦਾ ਬਾਗ ਆ ਲੋਹੇ ਦੀ ਹੁੰਦੀ ਆ ਪਰ ਅੱਜ ਕੱਲ੍ਹ ਪਲਾਸਟਿਕ ਅਤੇ ਡਿਜ਼ਾਈਨ ਅਲੱਗ ਆ ਨਾ ਪਹਿਲਾਂ ਸਾਰੀਆਂ ਜ਼ਿਆਦਾਤਰ ਹੈਂਡਮੇਡ ਵੀ ਹੁੰਦੀਆਂ ਸੀ ਖਜੂਰ ਦਾ ਬਾਗ ਆ ਇਹਦੇ ਨਾਲ ਨਾਲ ਗਾਇਸ ਇੱਥੇ ਬੈਠਣ ਦੀ ਵੀ ਦੇਖੋ ਕਿੱਡੀ ਵਧੀਆ ਜਗ੍ਹਾ ਆ ਤੁਸੀਂ ਮਤਲਬ ਆਪਾਂ ਵੀ ਬਹਿ ਸਕਦੇ ਹਾਂ ਬਹਿ ਸਕਦੇ ਹਾਂ ਅਤੇ ਆਮ ਹੀ ਜੇ ਰੈਸਟ ਵਗੈਰਾ ਕਰਨੀ ਹੋਵੇ ਆਰਾਮ ਨਾਲ ਬੈਠੋ ਇੱਥੇ ਭਾਵੇਂ ਉਹ ਪਾਣੀ ਦੀ ਜਿਹੜੀ ਛੋਟੀ ਜਿਹੀ ਨਾਲੀ ਜਾਂ ਕਨਾਲ ਕਹਿ ਸਕਦੇ ਹਾਂ ਦੇਖੋ ਇੱਧਰੋਂ ਆ ਰਹੀ ਹੈ ਇੱਥੇ ਇਹਦੇ ਬਾਰੇ ਲਿਖਿਆ ਵੀ ਹੋਇਆ ਉੱਧਰ ਮੋਸਕ ਆ ਫੋਰਟ ਆ ਗਜ਼ੀਵਾ ਸ਼ਾਰੀਆ ਆ ਜਾ ਰਿਹਾ ਥੱਲੇ ਪਾਣੀ ਦੇਖੋ ਕਿੱਡਾ ਵਧੀਆ ਲੱਗਣ ਡਿਆ ਇੱਧਰ ਸਾਰਾ ਸੁਨਸਾਨ ਏਰੀਆ ਇਹਨਾਂ ਨੇ ਇੱਦਾਂ ਬਣਾਇਆ ਵਾਲਾ ਇੱਧਰ ਉੱਧਰ ਪਾਮ ਦੇ ਬਾਗ ਜਿਹੇ ਵਾਂਗੂ ਬਣਿਆ ਆ ਇੱਥੇ ਹੁਣ ਸਮੇਂ ਲੱਗੀ ਇਹਨਾਂ ਨੇ ਕੀ ਬਣਾਇਆ ਆ ਐਕਚੁਅਲ ਚਾਹ ਜਿਹੜੇ ਨਾ ਬੰਨ ਲਾਏ ਆ ਇਹਨਾਂ ਨੇ ਪਾਣੀ ਰੋਕਣ ਲਈ ਜੇ ਕਿਹੜੀ ਡਾਇਰੈਕਸ਼ਨ 'ਚ ਇਹਨਾਂ ਨੇ ਭੇਜਣਾ ਜਾਂ ਨਹੀਂ ਭੇਜਣਾ ਇੱਥੋਂ ਦੀ ਆ ਜਿੱਦਾਂ ਇਹਨੂੰ ਬੰਦ ਕੀਤਾ ਆ ਇੱਧਰੋਂ ਜਾਣ ਲਈ ਪਾਣੀ ਇੱਧਰੋਂ ਦੀ ਆ ਕੇ ਇੱਧਰ ਉੱਧਰ ਜਾਣ ਲਈ ਰੋਕਿਆ ਇੱਧਰਲੇ ਪਾਸੇ ਬਾਕੀਆਂ ਥਾਵਾਂ 'ਤੇ ਆਹ ਦੇਖੋ ਨਾ ਇੱਧਰ ਨੂੰ ਆ ਰਿਹਾ ਆ ਪਾਣੀ ਇੱਥੇ ਮਾਡਰਨ ਸਟਾਈਲ ਰੈਸਟੋਰੈਂਟ ਵੀ ਬਣਿਆ ਗਾਇਸ ਆ ਕੇ ਆਰਾਮ ਨਾਲ ਬਹਿ ਕੇ ਹਾਂ ਇੱਥੇ ਹੱਥ ਮੂੰਹ ਧੋਣ ਲਈ ਆ ਹੱਥ ਮੂੰਹ ਵਗੈਰਾ ਧੋਣ ਲਈ ਜਗ੍ਹਾ ਬਣਾਈ ਹੋਣੀ ਪਹਿਲੇ ਜ਼ਮਾਨੇ ਦੇ ਹਿਸਾਬ ਨਾਲ ਬਾਕੀ ਆਹ ਕੁਛ ਇੱਥੇ ਦੀ ਮਾਰਕੀਟ ਟਾਈਪ ਜਿਹਾ ਬਣਿਆ ਹੈ ਇਹਦੇ ਅੰਦਰ ਹੀ ਉੱਧਰਲੇ ਪਾਸੇ ਪਾਰਕਿੰਗ ਆ ਥੋੜ੍ਹਾ ਇਨਹਾਂਸਮੈਂਟ ਜ਼ਿਆਦਾ ਹੋ ਰਿਹਾ ਪਹਿਲਾਂ ਆਹ ਖੁੱਲ੍ਹਾ ਸੀ ਪਰ ਹੁਣ ਲੱਗਦਾ ਫਿਰ ਦੁਬਾਰਾ ਇਨਹਾਂਸਮੈਂਟ ਹੋਰ ਕਰਦੇ ਪਏ ਇੱਧਰ ਏਰੀਏ 'ਚ ਵੀ
बाकी आप इधर अंदर चलते हैं मार्केट के अंदर थोड़ी देर तक, पहले इधर देखते हैं कि है और बेटा। देखो इन्होंने इतने पार्किंग भी बनाई है, तुम आके आराम से चिल कर सकते हो, आराम ना पार्किंग बहुत अवेलेबल है। मॉडर्न फोर्ट इतने होनी ना कैमल राइडिंग नहीं, आई थिंक इतने होंगी सी पहला हॉर्स से कैमल, उन्होंने कुछ एनहांसमेंट करके जहाँ पब्लिक घट आ, आप छुट्टियाँ चाहिए से ना उदो की पता पब्लिक हॉलीडेज से होंगे हूँ, बट अज भी तो वीकेंड है वैसे संडे आ, अज नहीं है ज्यादा लोगों करके होंगे वो। अंदर चलते देखते हैं, इधर आ छोटे छोटे दुकाना है पुराने जमाने में घूमेंगे, मार्केट के अंदर चलते हैं। सारी मार्केट है शायद वगैरह, ओमानी स्वीट ट्रेडिशनल फूड जाफरन लिखा है कुछ, सारे खान पीन वाली कपड़े भी हैं, बच्चे के कपड़े भी है मुकाम ट्रेडिशनल ड्रेसेस, बबल टी जर्राड वॉशरूम होना मतलब इधर, हाँ वॉशरूम इतने बैठने की जगह बनाई है सेंटर च, कित भी बह सकते तुम, काफ़ी दुकाना गए थे इतने लाइटा लुटा काफ़ी दुकान, हर मसाले की दुकान लगती थी, हर वगैरह बेचते पुराने जमाने स्टाइल की बनाई हुई है, अंदर स्वीट है इतने। हाँ इधर बाहर आ गए आप, सामने कुछ शूटिंग वगैरह हो रही है मैं लगता फोर्ट की, जो कुछ मशहूरी करनी होनी है एडवरटाइजमेंट बना दे, मीडिया वगैरह कैमरे वाले खड़े तो आही सी सारा ऑल ऑफ दैट की है इतने बच्चों का लाया इन्होंने ता कि वह आके खेड सकन थोड़ा रेत में बैठे आ, देखो इतने लोकल जोड़े पुराने जमाने ट्रेडिशनल सिटिंग प्लान बनाए हुए इतने, आ बच्चों की जंपिंग लिए जगह बनाई हुई तो अपनी गड्डी इधर ही है, आ जाओ भी तो गाइज इसे जगह पर फिर आप अपने ब्लॉग का एंड करते हैं। Subscribe and share our channel and watch our channel. Bye bye. देखा पंजाबी बोल। तो guys subscribe करियो, like भी करियो, share भी करियो video आते देखियो भी। मिलते हैं तानू। Bye bye. टाटा bye bye. Okay guys bye. इतने का दुकाना भी आले दुआले जिन्या ना सारिया देखो इदा स्टाइल च बनाई इन्होंने बोल स्टाइल, हाँ अपनी गड्डी सामने लगी है इसे ना ही आप फिर जा रहे हैं गड्डी।